सरकारी हाई स्कूल चेचियां छोड़ियां दे छेवीं जमात दे बच्चे अज इतिहासक यात्रा ते जा रहे हैं। सारे बच्चे अपना नाम दसणगे, तुसीं दसो अपना नाम। फुरमान, क्रिश, मनजीत, दमन, नमनप्रीत, अभिषेक, पंखुड़ी, संदीप, रणदीप। अज इतिहासक यात्रा ते जा रहे हैं, नाल मेरे श्रीमती अरुणा कुमारी जी, हिंदी मिस्ट्रेस। सरकार दा बहुत ही बड़ा उपराला जिन्होंने सरकारी स्कूल दे बच्चों नूं इतिहासक थावां ते घूमण दा मौका दिता, उहदे जतना सदका असी अज आए हां गुरदासपुर दे कानोवाल सामच बनिया बहुत ही इतिहासक गुरद्वारा छोटा घल्लूकारा साहिब। अज इन्हां दे इतिहास बारे बच्चों नूं जाणू कराया जाएगा। बहुत ही इतिहासक स्थान हूँ असी जानांगे इस जगह दे इतिहास बारे। इस जगह दे इतिहास नूं जानन तो पहले सानू घल्लूकारा शब्द का अर्थ पता होना चाहिए है। घल्लूकारा शब्द का अर्थ है जदों वड्डी संख्या विच किसी कौम का कतलेआम जां विनाश किया जाए तो उसनू घल्लूकारा दे नां नाल जाणिया जांदा है। छोटा घल्लूकारा जो कि इस स्थान ते वापरिया सी, इस दा मुख दोषी लाहौर का दीवान दीवान लखपत राय सी। दीवान लखपत राय का एक भरा सी जिसका नाँ जसपत राय सी। जसपत राय सिखां नाल होई एक लड़ाई विच मारिया जांदा है। अपने भरा की मौत का बदला लैण लई लखपत राय उन्हां दा सिखां दा दुश्मन बन जांदा है। तो उस समय दे लाहौर दे गवर्नर गवर्नर जाहिया खान की मदद नाल एक वड्डी फौज तैयार कर लैंदा है। तो अपनी इस वड्डी फौज नाल सिखां नूं इस जगह ते घेरा पा लैंदा है। सिखां ने बहुत बहादुरी नाल मुगल सेना का मुकाबला किया, पर मुगलों की फौज की संख्या बहुत वड्डी सी, इस करके इस जगह ते 7000 सिखां ने लड़दे हुए शहीदियां प्राप्त कीतियां अते 3000 सिखां नूं गिरफ्तार कर लिया गया, जिन्हां नूं कि बाद विच शहीद कर दिता गया। इसे जगह नूं इतिहास दे विच छोटा घल्लूकारा दे नाम नाल याद किया जाता है। सिख कौम बहुत ही बहादुर अते दलेर कौम है। करीब करीब 7000 दे करीब सिखां ने इस स्थान ते मुगलां नाल लड़दे हुए शहीदियां प्राप्त कीतियां ते उन्हां दी ही याद विच एक गुरद्वारा साहब की उसारी की गई है, जिथे कि हर साल हजारां दी गिनती विच लोग अपना सीस नवांदे हन। बच्चे अज बहुत खुश ने गुरद्वारा साहब च मत्था टेकन तो बाद लंगर हाल वल जांदे हुए कहा गया है कि तुहानू चाह पकौड़िया का लंगर भी इत्थे सेवा उपलब्ध है। तो इस करके सारे बच्चे अपने अध्यापकों के नाल लंगर हाल विच जांदे हुए। गुरु जी का लंगर खाने तो बाद बच्चे अपने अध्यापकों नाल ये इतिहासक इमारत देखने लई जा रहे ने। हौली हौली। गुरु जी का लंगर खान तो बाद सानू सिख श्रद्धालु मिले है, ये सानू कोई जानकारी देना चाहते है। हां जी मैं भाजी तुहानू जानकारी देना, गुरुद्वारे दर्शन करो, चाह पानी छको, जूबे घर दर्शन भी जरूर करो।
ਅਜੂਬਾ ਘਰ ਜਾਣਾ ਤੇ ਕਿੱਧਰ ਮਤਲਬ ਉਹ ਦੱਸ ਅਜੂਬਾ ਘਰ ਨਹਿਰ ਨਹਿਰ ਜਾ ਕੇ ਨਾ ਉਹ ਗਾਂ ਠੀਕ ਹੈ ਮਤਲਬ ਉੱਥੇ ਉੱਥੇ ਕੋਈ ਦੱਸੇ ਫਿਲਮ ਵੀ ਲੱਗਦੀ ਉੱਥੇ ਹਾਂਜੀ ਫਿਲਮ ਵੀ ਲੱਗਦੀ ਠੀਕ ਹੈ ਜੀ ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਗੁਰਦੁਆਰਾ ਸਾਹਿਬ ਜੀ ਦੇ ਨੇੜੇ ਬਣੀ ਪਾਰਕ ਵਿੱਚ ਬੱਚੇ ਆਨੰਦ ਲੈਂਦੇ ਹੋਏ ਬਹੁਤ ਇੰਜੋਏ ਕਰਦੇ ਹੋਏ ਬੱਚੇ ਅਸੀਂ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਸਰਕਾਰ ਨੂੰ ਅਸੀਂ ਇਹੀ ਸੁਝਾਅ ਦੇਣਾ ਚਾਹੁੰਦੇ ਹਾਂ ਕਿ ਜ਼ਿਆਦਾ ਨਹੀਂ ਤਾਂ ਸਾਲ 'ਚ ਇੱਕ ਵਾਰ ਇਸ ਤਰ੍ਹਾਂ ਦਾ ਟ੍ਰਿਪ ਬੱਚਿਆਂ ਦਾ ਇਤਿਹਾਸਕ ਜਾਣਕਾਰੀ ਬਾਰੇ ਜ਼ਰੂਰ ਲਗਾਇਆ ਜਾਏ ਜਿਸ ਨਾਲ ਬੱਚਿਆਂ ਦੇ ਗਿਆਨ ਵਿੱਚ ਬਹੁਤ ਵਾਧਾ ਹੁੰਦਾ ਹੈ ਜੋ ਲਿਖਿਆ ਪੜ੍ਹੋ ਇਹਨੂੰ ਕੀ ਲਿਖਿਆ ਛੋਟਾ ਘੱਲੂਘਾਰਾ ਮੈਮੋਰੀਅਲ ਇੱਕ ਇਹ ਇੱਕ ਇਤਿਹਾਸਿਕ ਇਮਾਰਤ ਹੈ ਕਿਰਪਾ ਕਰਕੇ ਇਸ ਦੀ ਮਰਿਆਦਾ ਦਾ ਖਿਆਲ ਰੱਖਿਆ ਜਾਵੇ ਆਏ ਯਾਤਰੀਆਂ ਨੂੰ ਬੇਨਤੀ ਹੈ ਕਿ ਇੱਥੇ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਨਾ ਕੀਤਾ ਜਾਵੇ ਜਿਵੇਂ ਕਿ ਪਾਰਕਾਂ ਵਿੱਚ ਲੱਗੇ ਸ਼ਹੀਦਾਂ ਦੇ ਬੁੱਤਾਂ ਫੁੱਲਾਂ ਵਿੱਚ ਖੜੇ ਪਾਣੀ ਚਲੋ ਇੰਟਰ ਕਰੀਏ ਅੰਦਰ ਚਲੀਏ ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਥੋੜ੍ਹੀ ਹੀ ਦੂਰੀ 'ਤੇ ਬਣੇ ਛੋਟਾ ਘੱਲੂਘਾਰਾ ਮੈਮੋਰੀਅਲ ਦੇਖਣ ਲਈ ਆਏ ਹਾਂ ਇਹ ਬਹੁਤ ਵੱਡੇ ਏਰੀਏ 'ਚ ਬਣਾਇਆ ਗਿਆ ਹੈ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਹੋਰ ਇਸ ਵਿੱਚ ਕੀ ਵੇਖਣ ਵਾਲਾ ਹੈ ਮੈਡਮ ਅਰੁਣਾ ਮੈਮ ਜੀ ਬੱਚਿਆਂ ਨੂੰ ਜਾਣਕਾਰੀ ਦਿੰਦੇ ਹੋਏ ਅਤੇ ਨਾਲੇ ਬੱਚਿਆਂ ਨੂੰ ਦੱਸਦੇ ਪਏ ਹੈ ਵੀ ਬੁੱਤਾਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ ਕਰਨੀ ਸਭ ਤੋਂ ਜ਼ਿਆਦਾ ਖੁਸ਼ ਪਲਵਿੰਦਰ ਸਭ ਤੋਂ ਜ਼ਿਆਦਾ ਖੁਸ਼ ਪਲਵਿੰਦਰ ਅੱਜ ਇਸ ਤਰ੍ਹਾਂ ਰੋਜ਼ ਆਏਗਾ ਸਕੂਲ ਬਹੁਤ ਹੀ ਖੂਬਸੂਰਤ ਦ੍ਰਿਸ਼ ਛੋਟਾ ਘੱਲੂਘਾਰਾ ਮੈਮੋਰੀਅਲ ਤੁਹਾਡਾ ਬੇਟੇ ਕਿਹੜਾ ਸਕੂਲ ਦੱਸਿਆ ਤੁਸੀਂ ਆਪਣਾ ਬਬਰੀ ਸਕੂਲ ਦੇ ਵੀ ਬੱਚੇ ਆਏ ਨੇ ਨਾਲ ਉਹਨਾਂ ਦੇ ਅਧਿਆਪਕ ਸਾਹਿਬਾਨ ਦੁਪਹਿਰ ਦਾ ਠੀਕ 1 ਵੱਜ ਚੁੱਕਾ ਹੈ ਬੱਚੇ ਰਿਫਰੈਸ਼ਮੈਂਟ ਲੈਂਦੇ ਹੋਏ ਰਮਣ ਇਹਨੂੰ ਪਾਇਆ ਕੁਝ ਠੀਕ ਹੈ ਬਹੁਤ ਹੀ ਵਧੀਆ ਦਿਨ ਬੀਤਿਆ ਅੱਜ ਸਾਡਾ ਛੋਟਾ ਘੱਲੂਘਾਰਾ ਦੇ ਇਸ ਮੈਮੋਰੀਅਲ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਮਾਤਾ ਸੁੰਦਰੀ ਜੀ ਦਾ ਗੁਰਦੁਆਰਾ ਰਿਫਰੈਸ਼ਮੈਂਟ ਕਰਦੇ ਹੋਏ ਬੱਚੇ ਯਾਦਗਾਰ ਛੋਟਾ ਘੱਲੂਘਾਰਾ ਮੈਮੋਰੀਅਲ ਦੇਖਣ ਤੋਂ ਬਾਅਦ ਉੱਥੋਂ ਥੋੜ੍ਹੀ ਹੀ ਦੂਰੀ 'ਤੇ ਬਣੇ ਇਤਿਹਾਸਕ ਗੁਰਦੁਆਰਾ ਸ਼ਹੀਦ ਬੀਬੀ ਸੁੰਦਰੀ ਜੀ ਦੇ ਸਥਾਨ 'ਤੇ ਹੁਣ ਅਸੀਂ ਪਹੁੰਚ ਗਏ ਹਾਂ ਉੱਥੇ ਲੱਗੇ ਬੋਰਡ ਤੋਂ ਜੋ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਬੀਬੀ ਸੁੰਦਰੀ ਜੀ ਦਾ ਜਨਮ 1702 ਈਸਵੀ ਨੂੰ ਪਿੰਡ ਥੇ ਮਝਾਰੀ ਜ਼ਿਲ੍ਹਾ ਕਪੂਰਥਲੇ ਵਿਖੇ ਸ਼ਾਮੂ ਸ਼ਾਹ ਖੱਤਰੀ ਜੀ ਦੇ ਘਰ ਹੋਇਆ ਉਹਨਾਂ ਦੇ ਦੋ ਭਰਾ ਬਲਵੰਤ ਰਾਏ ਜੀ ਅਤੇ ਕੁਲਵੰਤ ਰਾਏ ਜੀ ਸਨ ਸਮੇਂ ਦੀ ਮੁਗਲ ਹਕੂਮਤ ਵੱਲੋਂ
ਸਿੱਖਾਂ ਅਤੇ ਹਿੰਦੂਆਂ ਉੱਤੇ ਹੋ ਰਹੇ ਜ਼ੁਲਮ ਵਿਰੁੱਧ ਲੜਨ ਲਈ ਭਰਾ ਬਲਵੰਤ ਰਾਏ ਨੇ ਅੰਮ੍ਰਿਤਪਾਨ ਕਰਕੇ ਬਲਵੰਤ ਸਿੰਘ ਜੀ ਸੱਜ ਗਏ ਸੀ ਅਤੇ ਭਰਾ ਦੀ ਤਰ੍ਹਾਂ ਬੀਬੀ ਸੁੰਦਰੀ ਜੀ ਵੀ ਅੰਮ੍ਰਿਤਪਾਨ ਕਰਕੇ ਬਲਵੰਤ ਸਿੰਘ ਜੀ ਦੇ ਜੱਥੇ ਵਿੱਚ ਸ਼ਾਮਲ ਹੋ ਗਏ ਸਨ। ਇਸ ਸਥਾਨ 'ਤੇ ਰਹਿੰਦੇ ਹੋਏ ਸਿੱਖਾਂ ਦੇ ਜੱਥੇ ਲਈ ਬੀਬੀ ਜੀ ਲੰਗਰ ਅਤੇ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਸਨ ਅਤੇ ਲੋੜ ਪੈਣ 'ਤੇ ਸਿੱਖਾਂ ਨਾਲ ਮਿਲ ਕੇ ਮੁਗਲਾਂ ਵਿਰੁੱਧ ਲੜਾਈ ਵਿੱਚ ਵੀ ਹਿੱਸਾ ਲੈਂਦੇ ਸਨ। ਮੁਗਲਾਂ ਨਾਲ ਹੋਈ ਇੱਕ ਲੜਾਈ ਵਿੱਚ ਬੀਬੀ ਸੁੰਦਰੀ ਜੀ ਬਹੁਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਸੇ ਸਥਾਨ 'ਤੇ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ। ਇਹ ਗੁਰਦੁਆਰਾ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ ਜੋ ਕਿ ਬਹੁਤ ਹੀ ਪਵਿੱਤਰ ਸਥਾਨ ਹੈ।